ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਅਰਸ਼ਦੀਪ ਤੇ ਖਬਰਾਂ ਵੱਲ ਰੁਕ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਹੈਡਲਾਈਨਸ ਤੇ। ਨਵੀਂ ਚੁਣੀ ਗਈ ਸੰਸਦ ਅਨੀਤਾ ਆਨੰਦ ਦਾ ਬਿਆਨ ਕਿ ਟਰੂਡੋ ਸਰਕਾਰ ਵੱਲੋਂ ਦਿੱਤੀਆਂ ਨਿਭਾਵਾਂਗੀ ਨਵੀਆਂ ਜ਼ਿੰਮੇਵਾਰੀਆਂ, ਮਿਲਿਆ ਜਨਤਕ ਸੇਵਾਵਾਂ ਦਾ ਅਹੁਦਾ। ਲਿਬਰਲਸ ਨੇ ਕਮਿਊਨਿਟੀਜ਼ ਨੂੰ ਪ੍ਰਵਾਸੀਆਂ ਨੂੰ ਚੁਣਨ ਦੀ ਸੋਸ਼ਲ ਸ਼ੇਅਰਿੰਗ ਆਗਿਆ ਦੇਣ ਲਈ ਤਿਆਰ ਕੀਤਾ ਨਵਾਂ ਪ੍ਰੋਗਰਾਮ। ਕੈਨੇਡਾ ਸਰਕਾਰ ਨੇ ਨਵੇਂ ਹੁਨਰਮੰਦ ਕਾਮਿਆਂ ਤੇ ਪਾਇਆ ਹੋਰ ਬੋਝ, ਸੈਟਲਮੈਂਟ ਫੰਡ ਲਈ ਕੀਤਾ ਅਪਡੇਟ। ਦੇਵੋਨ ਵਿੱਚ ਹੁਣ ਪਲਾਸਟਿਕ ਬੈਗਸ ਤੇ ਲੱਗੇਗੀ ਪਾਬੰਦੀ। ਵਾਤਾਵਰਨ ਕੈਨੇਡਾ ਨੇ ਮੈਟਰੋ ਵੈਨਕੂਵਰ ਲਈ ਤੇਜ਼ ਹਵਾਵਾਂ ਦੀ ਚੇਤਾਵਨੀ ਕੀਤੀ ਜਾਰੀ। ਅਲਬਰਟਾ ਵਿੱਚ ਗੰਭੀਰ ਵੇਪਿੰਗ ਬਿਮਾਰੀ ਦੇ ਪਹਿਲੇ ਕੇਸ ਦੀ ਰਿਪੋਰਟ ਕੀਤੀ ਗਈ ਦਰਜ। ਤੇ ਹੁਣ ਰੁਕ ਕਰਦੇ ਹਾਂ ਮੁੱਖ ਖਬਰਾਂ ਵੱਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਕੈਨੇਡਾ ਦੀ ਲਿਬਰਲ ਸਰਕਾਰ ਨੇ ਓਕਵਿਲ ਹਲਕੇ ਤੋਂ ਨਵੀਂ ਚੁਣੀ ਗਈ ਐਮਪੀ ਅਨੀਤਾ ਆਨੰਦ ਨੂੰ ਨਵੀਂ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਉਹਨਾਂ ਨੂੰ ਜਨਤਕ ਸੇਵਾਵਾਂ ਅਤੇ ਖਰੀਦੋ ਫਰੋਖਤ ਦਾ ਮਹਿਕਮਾ ਦੇ ਦਿੱਤਾ ਗਿਆ, ਜਿਸ ਨੂੰ ਕਾਫੀ ਜ਼ਿੰਮੇਵਾਰੀ ਵਾਲਾ ਅਹਿਮ ਵਿਭਾਗ ਮੰਨਿਆ ਜਾਂਦਾ। ਪਰ ਇਸ ਖੇਤਰ ਦਾ ਤਜਰਬਾ ਰੱਖਣ ਵਾਲੀ ਅਨੀਤਾ ਆਨੰਦ ਨੇ ਸਰਕਾਰ ਨੂੰ ਇਹ ਭਰੋਸਾ ਦਿੱਤਾ ਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਬਾਖੂਬੀ ਨਾਲ ਨਿਭਾਉਣ ਦੇ ਕਾਬਿਲ ਹੈ। ਅਨੀਤਾ ਆਨੰਦ ਨੂੰ ਸੌਂਪੇ ਗਏ ਨਵੇਂ ਮਹਿਕਮੇ ਦੀਆਂ ਜ਼ਿੰਮੇਵਾਰੀਆਂ ਕਾਫੀ ਚੁਣੌਤੀ ਭਰਪੂਰ ਹੋਣਗੀਆਂ, ਜਿਨ੍ਹਾਂ ਵਿੱਚ ਇੱਕ ਨਵੇਂ ਲੜਾਕੂ ਜਹਾਜ਼ ਦੀ ਖਰੀਦ ਪ੍ਰਕਿਰਿਆ, ਜਹਾਜ਼ ਨਿਰਮਾਣ ਦਾ ਠੇਕਾ, ਕੈਨੇਡਾ ਪੋਸਟ ਲਈ ਇੱਕ ਨਵਾਂ ਦ੍ਰਿਸ਼ਟੀਕੋਣ ਅਤੇ ਫੋਨਿਕ ਸਪੇਸ ਸਿਸਟਮ ਦੀ ਗੜਬੜੀ ਨੂੰ ਠੀਕ ਕਰਨਾ ਸ਼ਾਮਿਲ ਹੈ, ਜਿਸ ਦੇ ਹਜ਼ਾਰਾਂ ਫੈਡਰਲ ਕਰਮਚਾਰੀਆਂ ਦੇ ਤਨਖਾਹ ਚੈੱਕਾਂ ਵਿੱਚ ਗੜਬੜ ਕੀਤੀ ਹੈ। ਤੇ ਇਸ ਤੋਂ ਇਲਾਵਾ 24 ਕੁਐਸ ਡਾਕਟਰ ਦੀ ਕਿਸਮਤ ਦਾ ਫੈਸਲਾ ਅਤੇ ਪ੍ਰਧਾਨ ਮੰਤਰੀ ਦੀ ਸਰਕਾਰੀ ਰਿਹਾਇਸ਼ ਦਾ ਨਵੀਨੀਕਰਨ ਕਰਨਾ ਸ਼ਾਮਿਲ ਹੈ। ਇਸ ਸਾਰੇ ਮੁੱਦੇ ਚੁਣੌਤੀ ਭਰਪੂਰ ਹਨ ਅਤੇ ਆਟਵਾ ਵਿੱਚ ਸਾਰੇ ਸੀਨੀਅਰ ਨੇਤਾਵਾਂ ਦੀ ਪਰਖ ਕੀਤੀ ਹੈ, ਪਰ ਅਨੀਤਾ ਆਨੰਦ ਇਹਨਾਂ ਸਾਰੇ ਮੁੱਦਿਆਂ ਨੂੰ ਆਮ ਮੰਨ ਰਹੀ ਹੈ ਕਿਉਂਕਿ ਉਸ ਦਾ ਇਸ ਖੇਤਰ ਵਿੱਚ ਚੰਗਾ ਤਜਰਬਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਇਹਨਾਂ ਮਸਲਿਆਂ ਨੂੰ ਆਸਾਨੀ ਨਾਲ ਹੱਲ ਕਰ ਲਵੇਗੀ। ਦਰਅਸਲ ਉਸ ਨੂੰ ਆਪਣੇ ਆਪ ਤੇ ਪੂਰਾ ਭਰੋਸਾ ਹੈ ਕਿ ਸ਼ਾਸਨ ਦੇ ਖੇਤਰ ਵਿੱਚ ਬਿਤਾਏ ਇੱਕ ਪੇਸ਼ੇਵਰ ਕੈਰੀਅਰ ਨੂੰ ਉਸ ਨੂੰ ਕੈਬਨਿਟ ਦੀ ਅਗਵਾਈ ਲਈ ਚੰਗੀ ਤਰ੍ਹਾਂ ਤਿਆਰ ਕਰ ਦਿੱਤਾ ਹੈ। ਉਸ ਦੀ ਵੈਬਸਾਈਟ ਦੇ ਮੁਤਾਬਿਕ ਉਹ ਫੈਡਰਲ ਸਰਕਾਰ ਲਈ ਖਰੀਦਦਾਰ ਏਜੰਟ, ਜਾਇਦਾਦ ਪ੍ਰਬੰਧਕ, ਖਜ਼ਾਨਚੀ, ਲੇਖਾਕਾਰ ਅਤੇ ਤਨਖਾਹ ਅਤੇ ਪੈਨਸ਼ਨ ਪ੍ਰਬੰਧਕ ਵਜੋਂ ਕੰਮ ਕਰ ਚੁੱਕੀ ਹੈ। ਤੇ ਇੱਕ ਇੰਟਰਵਿਊ ਦੇ ਦੌਰਾਨ ਅਨੀਤਾ ਆਨੰਦ ਨੇ ਆਖਿਆ ਕਿ ਉਸ ਮਹਿਕਮੇ ਵਿੱਚ ਕੰਮ ਕਰਨਾ ਜਿੱਥੇ ਸ਼ਾਸਨ ਕੇਂਦਰੀ ਹੈ ਅਤੇ ਨਿਯਮ ਕੇਂਦਰੀ ਹਨ ਤਾਂ ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਮੇਰਾ ਪਿਛੋਕੜ ਇਸ ਖੇਤਰ ਦੇ ਨਾਲ ਜੁੜਿਆ। ਅਨੀਤਾ ਨੇ ਆਖਿਆ ਕਿ ਉਹ ਹਮੇਸ਼ਾ ਸਿਆਸਤ ਵਿੱਚ ਆਉਣ ਦੀ ਇੱਛਾ ਰੱਖਦੀ ਸੀ ਅਤੇ ਉਸ ਦੀ ਇਹ ਮਨੋਕਾਮਨਾ ਹਲਕੇ ਦੇ ਲੋਕਾਂ ਨੇ ਪੂਰੀ ਵੀ ਕਰ ਦਿੱਤੀ ਹੈ। ਅਨੀਤਾ ਆਨੰਦ ਨੇ ਹਾਲ ਹੀ ਵਿੱਚ 21 ਅਕਤੂਬਰ ਨੂੰ ਹੋਈਆਂ ਫੈਡਰਲ ਚੋਣਾਂ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਟੈਰੈਂਸ ਯੋਂਗ ਨੂੰ ਹਰਾ ਕੇ ਸੀਟ ਹਾਸਲ ਕੀਤੀ ਹੈ। ਤੇ ਉਧਰ ਫੈਡਰਲ ਸਰਕਾਰ ਨੇ ਨਵਾਂ ਇਮੀਗ੍ਰੇਸ਼ਨ ਪ੍ਰੋਗਰਾਮ ਲਿਆਉਣ ਦੀ ਯੋਜਨਾ ਬਣਾਈ ਹੈ, ਜੋ ਸ਼ਹਿਰਾਂ ਅਤੇ ਕਸਬਿਆਂ ਨੂੰ ਸਥਾਨਕ ਮਜ਼ਦੂਰ ਜ਼ਰੂਰਤਾਂ ਦੇ ਆਧਾਰ ਤੇ ਨਵੇਂ ਆਉਣ ਵਾਲੇ ਲੋਕਾਂ ਦੀ ਚੋਣ ਦੇਵੇਗਾ। ਲਿਬਰਲਸ ਨੇ ਚੋਣ ਮੁਹਿੰਮ ਦੌਰਾਨ ਮਿਊਨਿਸਪਲ ਨਾਮਜ਼ਦ ਪ੍ਰੋਗਰਾਮ ਬਣਾਉਣ ਦਾ ਵਾਅਦਾ ਕੀਤਾ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨਵੇਂ ਇਮੀਗ੍ਰੇਸ਼ਨ ਮੰਤਰੀ ਮਾਰਕੋ ਮੈਡੀਸਿਨੋ ਨੂੰ ਹਦਾਇਤ ਦਿੱਤੀ ਹੈ ਕਿ ਉਹ ਜਲਦ ਤੋਂ ਜਲਦ ਇਸ ਪ੍ਰੋਜੈਕਟ ਤੇ ਕੰਮ ਕਰਨਾ ਸ਼ੁਰੂ ਕਰ ਦੇਣ। ਯੋਜਨਾ ਇਹ ਹੈ ਕਿ ਸਥਾਨਕ ਕਮਿਊਨਿਟੀਆਂ, ਚੈਂਬਰਸ ਆਫ ਕਾਮਰਸ ਅਤੇ ਲੇਬਰ ਕੌਂਸਲਾਂ ਨੂੰ ਪ੍ਰਵਾਸੀਆਂ ਦੀ ਚੋਣ ਕਰਨ ਲਈ ਇੱਕ ਭਾਸ਼ਣ ਦਿੱਤਾ ਜਾਵੇਗਾ ਅਤੇ ਉਹਨਾਂ ਨੂੰ ਵੱਖ-ਵੱਖ ਕਮਿਊਨਿਟੀਆਂ ਵਿੱਚ ਲੇਬਰ ਦੀਆਂ ਜ਼ਰੂਰਤਾਂ ਦੇ ਨਾਲ ਆਉਣ ਵਾਲੇ ਨਵੇਂ ਮੇਲ ਕਰਨ ਵਾਲਿਆਂ ਦੀ ਸਹਾਇਤਾ ਕੀਤੀ ਜਾਵੇਗੀ। ਆਦੇਸ਼ ਪੱਤਰ ਦੇ ਅਨੁਸਾਰ ਪ੍ਰੋਗਰਾਮ ਲਈ ਘੱਟ ਤੋਂ ਘੱਟ 5000 ਨਵੀਆਂ ਥਾਵਾਂ ਬਣਾਈਆਂ ਜਾਣਗੀਆਂ ਜਿੱਥੇ ਲੋੜੀਂਦੇ ਕਾਮਿਆਂ ਨੂੰ ਸੱਦਿਆ ਜਾਵੇਗਾ। ਨਵੇਂ ਇਮੀਗ੍ਰੇਸ਼ਨ ਮੰਤਰੀ ਮੈਡੀਸਨੋ ਨੇ ਆਖਿਆ ਕਿ ਸਥਾਈ ਨਿਵਾਸ ਦਾ ਇਹ ਨਵਾਂ ਰਸਤਾ ਕੈਨੇਡਾ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਵਿੱਚ ਨਵੀਨਤਾ ਦੀ ਇੱਕ ਹੋਰ ਉਦਾਹਰਣ ਹੈ। ਇੱਕ ਪ੍ਰਣਾਲੀ ਨੂੰ ਸਥਾਨਕ ਤਜਰਬਿਆਂ, ਮੁਹਾਰਤਾਵਾਂ, ਯੋਗਤਾਵਾਂ ਨੂੰ ਇਹ ਸਮਝਣ ਦੀ ਆਗਿਆ ਦਿੰਦੀ ਹੈ ਕਿ ਕਿਰਤ ਦੀ ਘਾਟ ਕਿੱਥੇ ਹੈ, ਆਰਥਿਕ ਮੌਕੇ ਕਿੱਥੇ ਹਨ ਤੇ ਉਹ ਜਾਣਕਾਰੀ ਕਿਵੇਂ ਲੈ ਸਕਦੇ ਹਨ। ਉਹ ਵਿਅਕਤੀ ਚੁਣਨ ਵਿੱਚ ਸਾਡੀ ਮਦਦ ਕਰ ਸਕਦੇ ਹਨ ਜੋ ਆਪਣੇ ਕਾਮਿਆਂ ਦੀ ਪੂਰਤੀ ਲਈ ਆਪਣੇ ਵਪਾਰ ਨੂੰ ਚਲਾਉਣ ਲਈ ਕੈਨੇਡਾ ਆਉਣਾ ਚਾਹੁੰਦੇ ਨੇ। ਤਾਂ ਦੱਸ ਦਈਏ ਕਿ ਹਾਲ ਹੀ ਵਿੱਚ ਜਾਰੀ ਹੋਈ ਰਿਪੋਰਟ ਦੇ ਮੁਤਾਬਿਕ ਕੈਨੇਡਾ ਦੁਨੀਆ ਦੀਆਂ ਟੌਪ 10 ਅਰਥ ਵਿਵਸਥਾਵਾਂ ਵਿੱਚ ਸ਼ਾਮਿਲ ਹੋ ਚੁੱਕਿਆ ਹੈ। ਇਸ ਪਿੱਛੇ ਵੱਡਾ ਕਾਰਨ ਇਮੀਗ੍ਰੇਸ਼ਨ ਪ੍ਰੋਗਰਾਮ ਹੈ, ਜਿਸ ਨਾਲ ਹਰ ਸਾਲ ਲੱਖਾਂ ਡਾਲਰ ਫੰਡ ਆ ਰਹੇ ਹਨ। ਕੈਨੇਡੀਅਨ ਸਰਕਾਰ ਨੇ ਇਸ ਸਾਲ ਇਸ ਫੰਡ ਨੂੰ ਕਈ ਗੁਣਾ ਵਧਾਉਣ ਦੀ ਯੋਜਨਾ ਬਣਾਈ ਹੈ, ਜਿੱਥੋਂ ਸਾਫ਼ ਹੈ ਕਿ ਇਸ ਸਾਲ ਵਧੇਰੇ ਲੋਕਾਂ ਨੂੰ ਕੈਨੇਡਾ ਆਉਣ ਦਾ ਮੌਕਾ ਮਿਲੇਗਾ। ਤੇ ਕੈਨੇਡਾ ਸਰਕਾਰ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਭਾਵ 2020 ਵਿੱਚ ਵੀ ਨਵੇਂ ਆਉਣ ਵਾਲੇ ਕੁਝ ਹੁਨਰਮੰਦ ਕਾਮਿਆਂ ਲਈ ਸੈਟਲਮੈਂਟ
ਸੈਟਲਮੈਂਟ ਫੰਡ ਵਿੱਚ ਤਬਦੀਲੀ ਕਰਦਿਆਂ ਇਸ ਵਿੱਚ ਵਾਧਾ ਕਰ ਦਿੱਤਾ ਹੈ। ਹੁਣ ਪਰਿਵਾਰ ਦੇ ਜੀਆਂ ਦੀ ਗਿਣਤੀ ਦੇ ਆਧਾਰ ਤੇ ਫੰਡ ਸ਼ੋਅ ਕਰਨਾ ਹੋਵੇਗਾ। ਤਾਂ ਦੱਸ ਦਈਏ ਕਿ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ FSWP ਜਾਂ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਤਹਿਤ ਕੈਨੇਡਾ ਆਉਣ ਵਾਲੇ ਨਵੇਂ ਪ੍ਰਵਾਸੀਆਂ ਨੂੰ ਇਹ ਸਾਬਿਤ ਕਰਨ ਦੀ ਲੋੜ ਹੁੰਦੀ ਹੈ ਕਿ ਨੌਕਰੀ ਦੀ ਪੇਸ਼ਕਸ਼ ਤੋਂ ਬਿਨਾਂ ਯੋਗਤਾ ਪੂਰੀ ਕਰਨ ਲਈ ਉਹਨਾਂ ਕੋਲ ਇੱਕ ਨਿਸ਼ਚਿਤ ਬਚਤ ਪੂੰਜੀ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ CEC ਅਧੀਨ ਅਰਜੀ ਦੇਣ ਵਾਲੇ ਅਤੇ ਇੱਕ ਜਾਇਜ਼ ਨੌਕਰੀ ਦੀ ਪੇਸ਼ਕਸ਼ ਕਰਨ ਵਾਲੇ ਬਿਨੇਕਾਰਾਂ ਲਈ ਸੈਟਲਮੈਂਟ ਫੰਡ ਜ਼ਰੂਰੀ ਨਹੀਂ ਹਨ। ਅਰਜੀ ਵਿੱਚ ਸ਼ਾਮਿਲ ਪਰਿਵਾਰਾਂ ਦੇ ਮੈਂਬਰਾਂ ਦੀ ਗਿਣਤੀ ਦੇ ਆਧਾਰ ਤੇ ਫੰਡ ਦੀ ਰਾਸ਼ੀ ਨਿਰਧਾਰਿਤ ਕੀਤੀ ਗਈ ਹੈ। ਇਮੀਗ੍ਰੇਸ਼ਨ, ਰਿਫਿਊਜੀਜ਼ ਐਂਡ ਸਿਟੀਜ਼ਨਸ਼ਿਪ ਕੈਨੇਡਾ ਮੁਤਾਬਿਕ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਲਈ ਦਿੱਤੀ ਜਾਣ ਵਾਲੀ ਅਰਜੀ ਵਿੱਚ ਅੱਗੇ ਲਿਖੇ ਪਰਿਵਾਰਕ ਮੈਂਬਰ ਸ਼ਾਮਿਲ ਹੋਣੇ ਚਾਹੀਦੇ ਹਨ, ਜਿਨ੍ਹਾਂ ਵਿੱਚ ਬਿਨੇਕਾਰ, ਉਹਨਾਂ ਦੇ ਪਤੀ, ਪਤਨੀ, ਉਹਨਾਂ ਤੇ ਨਿਰਭਰ ਬੱਚੇ, ਪਤਨੀ ਆਦਿ ਸ਼ਾਮਿਲ ਹੁੰਦੇ ਹਨ। ਅਰਜੀ ਵਿੱਚ ਪਤੀ ਜਾਂ ਪਤਨੀ ਅਤੇ ਬਿਨੇਕਾਰਾਂ ਤੇ ਨਿਰਭਰ ਬੱਚਿਆਂ ਦਾ ਨਾਂ ਦਰਜ ਹੋਣਾ ਚਾਹੀਦਾ ਹੈ, ਭਾਵੇਂ ਉਹ ਪਹਿਲਾਂ ਹੀ ਕੈਨੇਡਾ ਦੇ ਪੱਕੇ ਵਸਨੀਕ ਜਾਂ ਕੈਨੇਡੀਅਨ ਨਾਗਰਿਕ ਹੋਣ ਜਾਂ ਫਿਰ ਉਹ ਬਿਨੇਕਾਰ ਨਾਲ ਕੈਨੇਡਾ ਨਾ ਵੀ ਆ ਰਹੇ ਹੋਣ, ਪਰ ਉਹਨਾਂ ਦਾ ਵੇਰਵਾ ਅਰਜੀ ਵਿੱਚ ਦਾਖਲ ਹੋਣਾ ਜ਼ਰੂਰੀ ਹੈ। 2020 ਵਿੱਚ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਜਾਂ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਅਧੀਨ ਕੈਨੇਡਾ ਆਉਣ ਵਾਲੇ ਨਵੇਂ ਪ੍ਰਵਾਸੀਆਂ ਨੂੰ ਪਰਿਵਾਰਕ ਮੈਂਬਰਾਂ ਦੀ ਗਿਣਤੀ ਦੇ ਆਧਾਰ ਤੇ ਸੈਟਲਮੈਂਟ ਫੰਡ ਸ਼ੋਅ ਕਰਨਾ ਹੋਵੇਗਾ। ਅਲਬਰਟਾ ਦੇ ਡੇਵਨ ਅਲਟਾ ਵਿੱਚ ਇੱਕ ਗੈਰੀ ਵਰਤੋਂ ਵਾਲੇ ਪਲਾਸਟਿਕ ਦੇ ਲਿਫਾਫਿਆਂ ਤੇ ਰੋਕ ਲਗਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਕਮਿਊਨਿਟੀ ਕੈਨੇਡਾ ਦੀਆਂ ਉਹਨਾਂ ਗਿਣੀਆਂ ਚੁਣੀਆਂ ਕਮਿਊਨਿਟੀਆਂ ਵਿੱਚ ਸ਼ਾਮਿਲ ਹੋ ਗਈ ਹੈ ਜਿੱਥੇ ਰੋਕ ਲਗਾਈ ਗਈ ਹੈ। ਰਿਹਾਇਸ਼ੀਆਂ ਨੂੰ ਆਪਣੇ ਨਾਲ ਘਰੋਂ ਥੈਲਾ ਲਿਆਉਣ ਲਈ ਆਖਿਆ ਗਿਆ ਤੇ ਇਹ ਫੈਸਲਾ ਵਾਤਾਵਰਣ ਵਿੱਚ ਪਲਾਸਟਿਕ ਦੇ ਪ੍ਰਦੂਸ਼ਣ ਨੂੰ ਘਟਾਉਣ ਦੇ ਮੱਦੇਨਜ਼ਰ ਲਿਆ ਗਿਆ। ਤੇ ਬ੍ਰਿਟਿਸ਼ ਕੋਲੰਬੀਆ ਵਿੱਚ ਵੀਰਵਾਰ ਦੁਪਹਿਰ ਸਮੇਂ ਤੇਜ਼ ਤੂਫਾਨ ਆਉਣ ਦੀ ਪੇਸ਼ਨਗੋਈ ਕੀਤੀ ਗਈ ਸੀ ਤੇ ਇਹ ਤੂਫਾਨ ਸ਼ੁੱਕਰਵਾਰ ਦੇਰ ਤੱਕ ਜਾਰੀ ਰਹਿਣ ਦੀ ਗੱਲ ਦੱਸੀ ਗਈ ਸੀ, ਜੋ ਕਿ ਹੁਣ ਹਟਾ ਦਿੱਤੀ ਗਈ ਹੈ। ਵਾਤਾਵਰਣ ਕੈਨੇਡਾ ਅਨੁਸਾਰ ਸੂਬੇ ਦੇ ਕਈ ਇਲਾਕਿਆਂ ਵਿੱਚ ਅਜਿਹਾ ਮੌਸਮ ਹੋਣ ਦੀ ਚੇਤਾਵਨੀ ਦਿੱਤੀ ਗਈ ਸੀ। ਇਸ ਚੇਤਾਵਨੀ ਦੇ ਅਨੁਸਾਰ ਵੈਨਕੂਵਰ ਆਈਲੈਂਡ ਦੇ ਮੱਧ ਤੱਟ ਅਤੇ ਪੱਛਮ ਅਤੇ ਉੱਤਰ ਵਿੱਚ ਲਗਭਗ 150 ਮਿਲੀਮੀਟਰ ਵਰਖਾ ਹੋ ਸਕਦੀ ਸੀ ਅਤੇ ਤੇਜ਼ ਤੂਫਾਨ ਆ ਸਕਦਾ ਸੀ, ਜਦਕਿ ਮੈਟਰੋ ਵੈਨਕੂਵਰ ਅਤੇ ਹੋਰ ਨੇੜਲੇ ਖੇਤਰਾਂ ਵਿੱਚ 90 ਮਿਲੀਮੀਟਰ ਤੱਕ ਬਾਰਿਸ਼ ਹੋਣ ਅਤੇ ਤੇਜ਼ ਹਵਾਵਾਂ ਚੱਲਣ ਦੀ ਵੀ ਉਮੀਦ ਜਤਾਈ ਗਈ ਸੀ। ਤੇਜ਼ ਹਵਾਵਾਂ ਚੱਲਣ ਦੀ ਉਮੀਦ ਅਜੇ ਵੀ ਜਤਾਈ ਜਾ ਰਹੀ ਹੈ, ਪਰ ਇਹ ਨਿਸ਼ਚਿਤ ਨਹੀਂ ਹੈ। ਵੀਕਐਂਡ ਬ੍ਰਿਟਿਸ਼ ਕੋਲੰਬੀਆ ਤੋਂ ਅਲਬਰਟਾ ਛੁੱਟੀਆਂ ਮਨਾ ਕੇ ਆ ਰਹੇ ਡਰਾਈਵਰਾਂ ਲਈ ਖਾਸ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ। ਦਰਅਸਲ ਖਰਾਬ ਮੌਸਮ ਕਰਕੇ ਹੱਡ ਚੀਰਵੀਂ ਠੰਡ ਤੇ 10 ਤੋਂ 20 ਸੈਂਟੀਮੀਟਰ ਬਰਫ਼ਬਾਰੀ ਦਾ ਸਾਹਮਣਾ ਹਾਈਵੇ ਉੱਤੇ ਕਰਨਾ ਪੈ ਸਕਦਾ ਹੈ। ਇਸ ਲਈ এনवायरमेंट ਕੈਨੇਡਾ ਵੱਲੋਂ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਸੁਖਾਲੀ ਯਾਤਰਾ ਲਈ ਮੌਸਮ ਵਿਭਾਗ ਵੱਲੋਂ ਜਾਰੀ ਤਾਜ਼ਾ ਜਾਣਕਾਰੀ ਹਾਸਿਲ ਕਰਕੇ ਹੀ ਕਿਸੇ ਰਾਹ ਲਈ ਤੁਰਿਆ ਜਾਵੇ। ਉਧਰ ਕੇਟ ਵਾਰਡ ਸਿਟੀ ਅਸੈਸਰ ਅਤੇ ਮੁਲਾਂਕਣ ਅਤੇ ਟੈਕਸੇਸ਼ਨ ਲਈ ਬ੍ਰਾਂਚ ਮੈਨੇਜਰ ਨੇ ਐਡਮਿੰਟਨ ਦੇ ਸਿਟੀ ਹਾਲ ਵਿਖੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਨੇ 2020 ਜਾਇਦਾਦ ਦੇ ਮੁਲਾਂਕਣ ਬਾਰੇ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਐਡਮਿੰਟਨ ਵਿੱਚ ਜਾਇਦਾਦ ਦੇ ਮੁਲਾਂਕਣ ਨੋਟਿਸਸ ਯਾਨੀ ਕਿ ਪ੍ਰਾਪਰਟੀ ਅਸੈਸਮੈਂਟ ਨੋਟਿਸਸ ਨੂੰ ਭੇਜਿਆ ਜਾ ਚੁੱਕਿਆ ਅਤੇ ਉਹਨਾਂ ਪ੍ਰਾਪਰਟੀ ਅਸੈਸਮੈਂਟ ਨੋਟਿਸ ਸੰਬੰਧੀ ਪ੍ਰਕਿਰਿਆ ਬਾਰੇ ਦੱਸਿਆ ਅਤੇ ਡਿਟੇਲਸ ਨੂੰ ਚੰਗੀ ਤਰ੍ਹਾਂ ਸਮਝਣ ਦੀ ਗੱਲ ਵੀ ਆਖੀ। We mailed more than 400,000 property assessment notices today, and they'll be shortly arriving in the mailboxes of Edmontonians. And I'd like to talk a little bit about the assessment process. So when you receive your assessment notice, we would like you to do 3 things. Firstly, we'd like you to check the details that are on the notice and make sure that they're correct. Secondly, we'd like you to understand what makes up your assessment and be able to compare it to properties in your neighbourhood that are similar. And the best way to do that is to use our online tools that are available through the My Property portal at edmonton.ca/assessment. Lastly, if you have any questions at all, please contact us for one-on-one support by dialing 311. Assessments in Edmonton in general are declining. It's hard to give one number that will be meaningful to every property owner, but what I can say is that detached homes, which is sort of the typical property in Edmonton, are declining in the range of 1 to 6%. We are not seeing particularly strong increases. It's reflective of the market as a whole, but there are pockets that within Edmonton that have increased more than the typical. Mostly in and around the university area, we're finding that the values there are slightly stronger, sort of in the plus ranges. The 2.08 is what council has decided that the total amount that they want to collect is going to increase by that amount. And then what we do in assessment is, as I say, divide up that pie into the 400,000 slices.
So a property which is sort of changing in value, sort of going down between that 1 and that 6% that I mentioned, will be experiencing a change in property tax of around 44, so a fall of like a decrease of 44 to an increase of about $85 over the entire year. Edmonton.ca/assessment. If you go there, there's a fantastic tax estimator tool. And I would really encourage an Edmontonian, when you get your assessment, to go there, go to the website, check it out. That tax tool will give you a very decent estimate of what kind of taxes you'll be paying, both to the municipal portion and also to the provincial education tax portion. ਇਸ ਦੇ ਨਾਲ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ। ਤੁਸੀਂ ਬਣ ਰਹੋ ਸਾਡੇ ਨਾਲ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਹੁਣ ਰੁਕ ਕਰਦੇ ਹਾਂ ਅਗਲੀ ਖਬਰ ਵੱਲ। ਉਧਰ ਸੂਬੇ ਦੇ ਚੋਟੀ ਦੇ ਡਾਕਟਰ ਨੇ ਅਨੁਸਾਰ ਅਲਬਰਟਾ ਵਿੱਚ ਗੰਭੀਰ ਭਾਫ ਨਾਲ ਸੰਬੰਧਿਤ ਬਿਮਾਰੀ ਯਾਨੀ ਕਿ ਵੇਪਿੰਗ ਦੇ ਪਹਿਲੇ ਕੇਸ ਦੀ ਪੁਸ਼ਟੀ ਹੋਈ ਹੈ। ਅਲਬਰਟਾ ਹੈਲਥ ਸਰਵਿਸਿਜ਼ ਨੇ ਇਸ ਗੱਲ ਦੀ ਪਛਾਣ ਕੀਤੀ ਹੈ, ਪਰ ਇਸ ਗੱਲ ਦੀ ਪਛਾਣ ਨਹੀਂ ਕਰ ਪਾਈ ਕਿ ਇਹ ਦੁਰਲੱਭ ਬਿਮਾਰੀ ਕਿਸ ਨੂੰ ਹੋਈ ਹੈ। ਕੈਨੇਡਾ ਵਿੱਚ ਇਹ 15ਵਾਂ ਕੇਸ ਹੈ, ਪਰ ਕਿਹਾ ਗਿਆ ਕਿ ਇੱਕ ਬਾਲਗ ਸੀ ਜਿਸ ਨੇ ਨਿਕੋਟੀਨ ਵਾਲੇ ਉਤਪਾਦਾਂ ਦੀ ਵਰਤੋਂ ਕਰਦਿਆਂ ਦਸੰਬਰ ਦੇ ਸ਼ੁਰੂ ਵਿੱਚ ਲੱਛਣਾਂ ਨੂੰ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ। AHS ਦੇ ਅਨੁਸਾਰ ਉਤਪਾਦਕ ਵਪਾਰਕ ਤੌਰ ਤੇ ਉਪਲਬਧ ਸਨ। ਅਲਬਰਟਾ ਦੇ ਸਿਹਤ ਵਿਭਾਗ ਦੀ ਚੀਫ ਮੈਡੀਕਲ ਅਫਸਰ ਨੇ ਆਖਿਆ ਕਿ ਸਾਹ ਅਤੇ ਖਾਂਸੀ ਦੇ ਲੱਛਣ ਵਧਣ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਇਲਾਜ ਲਈ ਲਿਆਂਦਾ ਗਿਆ। ਉਹਨਾਂ ਦੱਸਿਆ ਕਿ ਡਾਕਟਰਸ ਨੇ ਇਹ ਸਿੱਟਾ ਕੱਢਿਆ ਕਿ ਅਲਬਰਟਾ ਦਾ ਫੇਫੜਿਆਂ ਨਾਲ ਸੰਬੰਧਿਤ ਫੇਫੜਿਆਂ ਦੀ ਬਿਮਾਰੀ ਦਾ ਪਹਿਲਾ ਕੇਸ ਬਾਹਰ ਆਉਣ ਦੀ ਜਾਂਚ ਕੀਤੀ ਗਈ ਹੈ, ਜੋ ਕਿ ਕਈ ਮਾਪਦੰਡਾਂ ਦੀ ਵਰਤੋਂ ਕਰਦਿਆਂ ਹੋਰ ਬਿਮਾਰੀਆਂ ਨੂੰ ਵੀ ਨਿਯਮਿਤ ਕਰਦਾ ਹੈ। So this particular case is someone who is an adult, started to feel some symptoms early in December, some shortness of breath and coughing, and symptoms progressed. They did require treatment in hospital, but have since been discharged and they're recovering at home. We're still working on the investigation, but the information we have to date indicates that it is nicotine-containing vaping products that this person was exposed to. This person is not a current smoker. Those who are current smokers or other people who've used substances that can cause harm to the lungs, I think the difference what we're looking for when there's a confirmed case, in this case of the vaping-related illness, is to differentiate between smoking causing chronic lung issues over long periods of time with a really acute short-term inflammation in the lungs, which is typically not. Smoking doesn't typically cause that kind of large-scale acute inflammation that these cases are typically we're seeing with them. This is clearly, with only 15 cases to date in Canada, not a common condition, but it can be a very severe condition. And as you may know, there have been 55 deaths in the US as of December 27th, in the latest reporting available in the US. So while it's not common, it can be devastating. Vaping, as with any other substance that people take into their lungs, has health risks associated with it. So I think one of the questions might be, how risky is it compared to other things? And that would be a matter of some debate. But vaping has health risks, both short-term and long-term. Anytime that people inhale substances into their lungs, there's a potential for health impacts, especially when it's an unknown substance. So my advice would be to not vape. ਤੇ ਅਮਰੀਕਾ ਤੇ ਇਰਾਨ ਵਿੱਚ ਜਾਰੀ ਤਣਾਅ ਵਿੱਚ ਹਾਲ ਹੀ ਵਿੱਚ ਕੀਤੀ ਗਈ ਅਮਰੀਕੀ ਸੈਨਿਕ ਕਾਰਵਾਈ ਨਾਲ ਦੋਹਾਂ ਮੁਲਕਾਂ ਵਿੱਚ ਸੈਨਿਕ ਟਕਰਾਅ ਦਾ ਖਤਰਾ ਵੱਧ ਗਿਆ। ਬੀਤੀ ਰਾਤ ਹੋਈ ਅਮਰੀਕੀ ਸਟ੍ਰਾਈਕ ਵਿੱਚ ਇਰਾਨੀ ਗਾਰਡ ਦੇ ਸੀਨੀਅਰ ਜਨਰਲ ਅਤੇ ਕੁਦਮ ਫੋਰਸ ਕਮਾਂਡਰ ਕਾਸਿਮ ਸੁਲੇਮਾਨੀ ਦੀ ਮੌਤ ਹੋ ਚੁੱਕੀ ਹੈ। ਨਾਲ ਹੀ ਇਰਾਕ ਵਿੱਚ ਇਜ਼ਰਾਈਲੀ ਸਮਰਥਿਤ ਪੋਪੂਲਰ ਮੋਬਿਲਾਈਜੇਸ਼ਨ ਫੋਰਸ ਦੇ ਕਮਾਂਡਰ ਅਬੂ ਮਹਿੰਦੀ ਅਲ ਮੁਹੀਦੀ ਵੀ ਮਾਰਿਆ ਗਿਆ। ਇਸ ਘਟਨਾ ਨੇ ਇਰਾਕ ਵਿੱਚ ਅਮਰੀਕਾ ਤੇ ਇਰਾਨ ਦੇ ਤਣਾਅ ਦਾ ਪਾਰਾ ਹੋਰ ਵੀ ਵਧਾ ਦਿੱਤਾ। ਇਸ ਤੋਂ ਕੁਝ ਦਿਨ ਪਹਿਲਾਂ ਬਗਦਾਦ ਵਿੱਚ ਅਮਰੀਕੀ ਦੂਤਾਵਾਸ ਤੇ ਹੋਏ ਹਮਲੇ ਤੋਂ ਬਾਅਦ ਪਲਟਵਾਰ ਦੀ ਕਾਰਵਾਈ ਦੇ ਤੌਰ ਤੇ ਵੇਖਿਆ ਜਾ ਰਿਹਾ ਹੈ। ਸੈਨਿਕ ਕਾਰਵਾਈ ਦੀ ਤਸਦੀਕ ਹੋਏ ਅਮਰੀਕੀ ਰਾਸ਼ਟਰਪਤੀ ਵੱਲੋਂ ਜਾਰੀ ਵਾਈਟ ਹਾਊਸ ਬਿਆਨ ਵਿੱਚ ਆਖਿਆ ਗਿਆ ਕਿ ਜਨਰਲ ਸੁਲੇਮਾਨੀ ਇਰਾਕ ਅਤੇ ਪੂਰੇ ਖੇਤਰ ਵਿੱਚ ਅਮਰੀਕੀ ਡਿਪਲੋਮੈਟਸ ਅਤੇ ਸੈਨਿਕਾਂ ਤੇ ਹਮਲੇ ਦੀ ਪਲੈਨਿੰਗ ਬਣਾ ਰਿਹਾ ਸੀ। ਅਮਰੀਕਾ ਨੇ ਇਸ ਨੂੰ ਰੱਖਿਆਤਮਕ ਕਾਰਵਾਈ ਕਰਾਰ ਦਿੱਤਾ ਤੇ ਇਰਾਨ ਦੇ ਮਾਸਟਰ ਅੱਤਵਾਦੀ ਦੀ ਹੱਤਿਆ ਤੇ ਮਿਚ ਮੈਕੌਲਨ ਨੇ ਬਿਆਨ ਜਾਰੀ ਕੀਤਾ। This morning, Iran's master terrorist is dead. The architect and chief engineer for the world's most active state sponsor of terrorism has been removed from the battlefield at the hand of the United States military. No man alive was more directly responsible
for the deaths of more American service members than Qasem Soleimani, the leader of the Quds Force within Iran's Islamic Revolutionary Guard Corps. Soleimani's schemes and his agents killed hundreds of American service members in Iraq and Afghanistan. He personally oversaw the state-sponsored terrorism that Iran used to kill our sons and our daughters. And as we've seen in recent days and weeks, he and his terrorists posed an ongoing and growing threat to American lives and American interests. Soleimani made it his life's work to take the Iranian revolutionary call for death to America and death to Israel and turn them into action. But this terrorist mastermind was not just a threat to the United States and Israel. For more than a decade, he masterminded Iran's malevolent and destabilizing work throughout the entire Middle East. He created, sustained, and directed terrorist proxies everywhere from Yemen to Iraq to Syria to Lebanon. Innocents were killed. These sovereign countries were destabilized. In Syria, this leading terrorist and his agents acted as strategists, enablers, and accomplices to Bashar al-Assad's brutal repression and the slaughter of the Syrian people. In Iraq, his violence expanded Iran's influence at the expense of the Iraqis themselves. His dark, sectarian vision disenfranchised countless Sunni Arabs and paved the way for the rise of ISIS. And with ISIS largely defeated, Soleimani and his agents again turned their sights on controlling the Iraqi people, who through massive protests are rejecting not only a corrupt government, but also Iran's influence over that government. And once again, there were Iran and its proxies facilitating violence against these peaceful protesters. For too long, this evil man operated without constraint, and countless innocents have suffered for it. Now his terrorist leadership has been ended. Now, predictably enough, in this political environment, the operation that led to Soleimani's death may prove controversial or divisive. Although I anticipate and welcome a debate about America's interest in foreign policy in the Middle East, I recommend that all senators wait to review the facts and hear from the administration before passing much public judgment on this operation and its potential consequences. The administration will be briefing staff today on the situation in Iraq. तो ईरान के राष्ट्रपति हसन रूहानी ने शुक्रवार ਨੂੰ ਆਖਿਆ ਕਿ ईरान ਅਤੇ ਖੇਤਰ ਦੇ ਆਜ਼ਾਦ ਦੇਸ਼ ਰੈਵੋਲੂਸ਼ਨਰੀ ਗਾਰਡਸ ਦੇ ਕਮਾਂਡਰ ਕਾਸਿਮ ਸੁਲੇਮਾਨੀ ਦੀ ਹੱਤਿਆ ਦਾ ਅਮਰੀਕਾ ਤੋਂ ਬਦਲਾ ਲਿਆ ਜਾਵੇਗਾ। ਇਰਾਕੀ ਅਧਿਕਾਰੀਆਂ ਨੇ ਦੱਸਿਆ ਕਿ ਸੁਲੇਮਾਨੀ ਦੇ ਇਲਾਵਾ ਇਰਾਕੀ ਮਲੇਸ਼ੀਆ ਕਮਾਂਡਰ ਅਬ ਮਹਿਦੀ ਅਲ ਮੁਹਾਦਿਸ ਵੀ ਅਮਰੀਕੀ ਹਵਾਈ ਹਮਲੇ ਵਿੱਚ ਮਾਰੇ ਗਏ ਹਨ। ਇਸ ਹਮਲੇ ਵਿੱਚ 6 ਹੋਰ ਲੋਕ ਮਾਰੇ ਗਏ ਹਨ। रूहानी ਨੇ ਵੈਬਸਾਈਟ ਤੇ ਪੋਸਟ ਕੀਤੇ ਇੱਕ ਬਿਆਨ ਵਿੱਚ ਆਖਿਆ ਕਿ इस गल विच कोई शक नहीं है कि महान राष्ट्र ईरान ਅਤੇ ਖੇਤਰ ਦੇ ਹੋਰ ਆਜ਼ਾਦ ਦੇਸ਼ ਅਮਰੀਕਾ ਦੇ ਇਸ ਅਪਰਾਧ ਦਾ ਬਦਲਾ ਲੈਣਗੇ। ਈਰਾਨ ਨੇ ਦੇਸ਼ ਦੇ ਰੈਵੋਲੂਸ਼ਨਰੀ ਗਾਰਡ ਦੇ ਬਿਆਨ ਨੂੰ ਪ੍ਰਸਾਰਿਤ ਕੀਤਾ ਅਤੇ ਰੈਵੋਲੂਸ਼ਨਰੀ ਗਾਰਡ ਨੇ ਸੁਲੇਮਾਨੀ ਨੂੰ ਸ਼ਹੀਦ ਕਰਾਰ ਦਿੱਤਾ ਅਤੇ ਉਸ ਦੀ ਮੌਤ ਤੇ 3 ਦਿਨ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਈਰਾਨ ਦੇ ਸਰਵਉੱਚ ਨੇਤਾ ਅਯਤੁੱਲਾ ਅਲੀ ਖਮਨੇਈ ਨੇ ਈਰਾਨੀ ਕੁਦਸ ਫੋਰਸ ਕਮਾਂਡਰ ਸੁਲੇਮਾਨੀ ਦੀ ਹੱਤਿਆ ਲਈ ਅਮਰੀਕਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਉਹਨਾਂ ਨੇ ਸੁਲੇਮਾਨੀ ਦੀ ਬਹਾਦਰੀ ਦੀ तारीफ की ते कहा कि उस स्वर्ग चले गए हैं। खमनेई ने आख्या कि दोषियों तो भयानक बदला लिया जाएगा। ਤੇ ਅਮਰੀਕਾ ਦੇ ਵਿਦੇਸ਼ ਮੰਤਰਾਲੇ ਨੇ ਕਿਊਬਾ ਦੇ ਰੱਖਿਆ ਪ੍ਰਮੁੱਖ ਦੇ ਅਮਰੀਕਾ ਵਿੱਚ ਦਖਲ ਹੋਣ ਤੇ ਪਾਬੰਦੀ ਲਗਾ ਦਿੱਤੀ ਹੈ। ਮੰਤਰਾਲੇ ਦਾ ਕਹਿਣਾ ਹੈ ਕਿ ਜਰਨਲ
ਸਿੰਟਿਆ ਫਿਆਸ ਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਦੇ ਸ਼ਾਸਨ ਦਾ ਸਮਰਥਨ ਕਰਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਮੰਤਰਾਲੇ ਨੇ ਆਖਿਆ ਕਿ ਰੈਵੋਲੂਸ਼ਨਰੀ ਆਰਮਡ ਫੋਰਸਸ ਆਫ ਕਿਊਬਾ ਦੇ ਪ੍ਰਮੁੱਖ ਜਨਰਲ ਸਿੰਸਾ ਫਰਿਆਸ ਮਾਦੁਰੋ ਦੀ ਖੱਬੇ ਪੱਖੀ ਸਰਕਾਰ ਨੂੰ ਗੱਦੀਓਂ ਲਾਹੇ ਜਾਣ ਦੀ ਕਾਰਵਾਈ ਵਿੱਚ ਅੜਚਨ ਪੈਦਾ ਕਰਨ ਦੇ ਜ਼ਿੰਮੇਵਾਰ ਨੇ। ਅਮਰੀਕਾ ਦੇ ਵਿਦੇਸ਼ ਮੰਤਰੀ ਮਾਈਕ ਪੋਂਪੀਓ ਨੇ ਇੱਕ ਬਿਆਨ ਵਿੱਚ ਆਖਿਆ ਕਿ MINFAR ਵੈਨਜ਼ੂਏਲਾ ਵਿੱਚ ਵਪਾਰਕ ਅਤੇ ਵਿਆਪਕ ਪੱਧਰ ਉੱਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵਿੱਚ ਸ਼ਾਮਿਲ ਹੈ ਤੇ ਜਿਸ ਵਿੱਚ ਮਾਦੁਰੋ ਦੇ ਵਿਰੋਧ ਵਿੱਚ ਬੋਲਣ ਵਾਲੇ ਵੈਨਜ਼ੂਏਲਾ ਦੇ ਲੋਕਾਂ ਦੇ ਨਾਲ ਬੇਰਹਿਮੀ, ਅਣਮਨੁੱਖੀ ਵਤੀਰਾ, ਸਜ਼ਾ ਅਤੇ ਸ਼ੋਸ਼ਣ ਸ਼ਾਮਿਲ ਹਨ। ਉਹਨਾਂ ਨੇ ਆਖਿਆ ਕਿ ਵੈਨਜ਼ੂਏਲਾ ਦੇ ਲੋਕਾਂ ਨੂੰ ਡਰਾ ਧਮਕਾ ਕੇ ਵੈਨਜ਼ੂਏਲਾ ਵਿੱਚ ਲੋਕਤੰਤਰ ਨੂੰ ਤਬਾਹ ਕਰਨਾ MINFAR ਅਤੇ ਕਿਊਬਾ ਸਰਕਾਰ ਦਾ ਉਦੇਸ਼ ਹੈ। ਇਸ ਐਲਾਨ ਦੇ ਨਾਲ ਹੀ ਫਰਿਆਸ ਅਤੇ ਉਹਨਾਂ ਦੇ ਬੱਚਿਆਂ ਦੇ ਅਮਰੀਕਾ ਵਿੱਚ ਦਾਖਲ ਹੋਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਅਮਰੀਕੀ ਸਰਕਾਰ ਨੇ ਇੱਥੇ ਨੌਜਵਾਨਾਂ ਵਿੱਚ ਈ-ਸਿਗਰਟ ਦੀ ਆਦਤ ਦੀ ਵਰਤੋਂ ਦੀ ਵੱਧਦੀ ਸਮੱਸਿਆ ਨਾਲ ਨਜਿੱਠਣ ਦੀਆਂ ਕੋਸ਼ਿਸ਼ਾਂ ਦੇ ਤਹਿਤ ਇੱਕ ਨਵਾਂ ਐਲਾਨ ਕਰ ਦਿੱਤਾ ਹੈ। ਇਸ ਐਲਾਨ ਦੇ ਤਹਿਤ ਸਰਕਾਰ ਵੱਲੋਂ ਦੇਸ਼ ਵਿੱਚ ਜ਼ਿਆਦਾਤਰ ਈ-ਸਿਗਰਟ ਤੇ ਜਲਦ ਹੀ ਪਾਬੰਦੀ ਲਗਾਈ ਜਾਵੇਗੀ। ਭਾਵੇਂ ਸਰਕਾਰ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਸਤੰਬਰ ਵਿੱਚ ਕੀਤੇ ਗਏ ਵਾਅਦੇ ਦੇ ਮੁਤਾਬਿਕ ਈ-ਸਿਗਰਟ ਤੇ ਪੂਰੀ ਪਾਬੰਦੀ ਲਗਾਉਣ ਦਾ ਐਲਾਨ ਨਹੀਂ ਕੀਤਾ। ਖਾਦ ਅਤੇ ਡਰੱਗ ਪ੍ਰਸ਼ਾਸਨ ਨੇ ਆਖਿਆ ਕਿ ਤੰਬਾਕੂ ਜਾਂ ਪੁਦੀਨੇ ਦੇ ਇਲਾਵਾ ਹੋਰ ਫਲੇਵਰ ਵਾਲੀ ਈ-ਸਿਗਰਟ ਉਦੋਂ ਤੱਕ ਗੈਰ ਕਾਨੂੰਨੀ ਹੋਵੇਗੀ ਜਦੋਂ ਤੱਕ ਉਹਨਾਂ ਨੂੰ ਸਰਕਾਰ ਵੱਲੋਂ ਵਿਸ਼ੇਸ਼ ਇਜਾਜ਼ਤ ਨਹੀਂ ਮਿਲਦੀ। FDA ਨੇ ਆਖਿਆ ਕਿ ਜਿਹੜੀਆਂ ਕੰਪਨੀਆਂ 30 ਦਿਨ ਵਿੱਚ ਇਸ ਤਰ੍ਹਾਂ ਦੀ ਈ-ਸਿਗਰਟ ਬਣਾਉਣ ਅਤੇ ਵੇਚਣ ਤੇ ਪਾਬੰਦੀ ਨਹੀਂ ਲਗਾਉਂਦੀਆਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਅਮਰੀਕਾ ਦੇ ਸਿਹਤ ਮੰਤਰੀ ਐਲੈਕਸ ਅਜ਼ਾਰ ਨੇ ਇੱਕ ਬਿਆਨ ਵਿੱਚ ਆਖਿਆ ਕਿ ਅਮਰੀਕਾ ਵਿੱਚ ਨੌਜਵਾਨ ਵਿੱਚ ਜਿਸ ਤੇਜ਼ੀ ਨਾਲ ਈ-ਸਿਗਰਟ ਦੀ ਵਰਤੋਂ ਦਾ ਰੁਝਾਨ ਵਧਿਆ ਅਜਿਹਾ ਪਹਿਲਾਂ ਕਦੇ ਨਹੀਂ ਦੇਖਿਆ ਗਿਆ। ਉਹਨਾਂ ਨੇ ਇਸ ਦੀ ਤੁਲਨਾ ਇੱਕ ਮਹਾਮਾਰੀ ਦੇ ਨਾਲ ਕੀਤੀ ਹੈ। ਇਸ ਵਿੱਚ ਅਮਰੀਕਾ ਦੇ ਫੀਨਿਕਸ ਵਿੱਚ ਸਥਿਤ ਯੂ-ਹਾਲ ਇੰਟਰਨੈਸ਼ਨਲ ਕੰਪਨੀ ਨੇ ਐਲਾਨ ਕੀਤਾ ਕਿ ਉਹ 1 ਫਰਵਰੀ ਤੋਂ ਈ-ਸਿਗਰਟ ਦੀ ਵਰਤੋਂ ਕਰਨ ਵਾਲਿਆਂ ਸਮੇਤ ਉਹਨਾਂ ਲੋਕਾਂ ਦਾ ਇੰਟਰਵਿਊ ਨਹੀਂ ਲਵੇਗੀ ਜਾਂ ਉਹਨਾਂ ਨੂੰ ਨੌਕਰੀ ਨਹੀਂ ਦੇਵੇਗੀ ਜੋ ਨਿਕੋਟੀਨ ਲੈਂਦੇ ਹਨ। ਇਸ ਨਾਲ ਦੀਆਂ ਖਬਰਾਂ ਪਰ ਜਾਣ ਤੋਂ ਪਹਿਲਾਂ ਇੱਕ ਨਜ਼ਰ ਫਿਰ ਤੋਂ ਹੈਡਲਾਈਨਸ ਤੇ। ਨਵੀਂ ਚੁਣੀ ਗਈ ਸੰਸਦ ਅਨੀਤਾ ਆਨੰਦ ਦਾ ਬਿਆਨ ਕਿਹਾ ਟਰੂਡੋ ਸਰਕਾਰ ਵੱਲੋਂ ਦਿੱਤੀਆਂ ਨਿਭਾਵਾਂਗੀ ਨਵੀਆਂ ਜ਼ਿੰਮੇਵਾਰੀਆਂ, ਮਿਲਿਆ ਜਨਤਕ ਸੇਵਾਵਾਂ ਦਾ ਅਹੁਦਾ। ਲਿਬਰਲਸ ਨੇ ਕਮਿਊਨਿਟੀਜ਼ ਨੂੰ ਪ੍ਰਵਾਸੀਆਂ ਨੂੰ ਚੁਣਨ ਦੀ ਸੋਸ਼ਲ ਸ਼ੇਅਰਿੰਗ ਆਗਿਆ ਦੇਣ ਲਈ ਤਿਆਰ ਕੀਤਾ ਨਵਾਂ ਪ੍ਰੋਗਰਾਮ। ਕੈਨੇਡਾ ਸਰਕਾਰ ਨੇ ਨਵੇਂ ਹੁਨਰਮੰਦ ਕਾਮਿਆਂ ਤੇ ਪਾਇਆ ਹੋਰ ਬੋਝ, ਸੈਟਲਮੈਂਟ ਫੰਡ ਲਈ ਕੀਤਾ ਅਪਡੇਟ। ਦੇਵੋਨ ਵਿੱਚ ਹੁਣ ਪਲਾਸਟਿਕ ਬੈਗਸ ਤੇ ਲੱਗੇਗੀ ਪਾਬੰਦੀ। ਵਾਤਾਵਰਨ ਕੈਨੇਡਾ ਨੇ ਮੈਟਰੋ ਵੈਨਕੂਵਰ ਲਈ ਤੇਜ਼ ਹਵਾਵਾਂ ਦੀ ਚੇਤਾਵਨੀ ਕੀਤੀ ਜਾਰੀ। ਅਲਬਰਟਾ ਵਿੱਚ ਗੰਭੀਰ ਵੇਪਿੰਗ ਬਿਮਾਰੀ ਦੇ ਪਹਿਲੇ ਕੇਸ ਦੀ ਰਿਪੋਰਟ ਕੀਤੀ ਗਈ ਦਰਜ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।